ਪੰਜਾਬੀ ਵਿਸ਼ਵ ਸਾਹਿਤ ਅਕੈਡਮੀ ਕੈਲੀਫੋਰਨੀਆ ਦੇ ਜਿੰਨੇ ਵੀ ਆਰਗੇਨਾਈਜ਼ਰ ਜਿਨ੍ਹਾਂ ਨੇ ਫ੍ਰੈਜ਼ਨੋ ਦੀ ਧਰਤੀ ਦੇ ਉੱਤੇ ਜਿਹੜੀ ਕਾਨਫਰੰਸ ਆਰਗੇਨਾਈਜ਼ ਕੀਤੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਮੈਨੂੰ ਲੱਗਦਾ ਕਿ ਇਸ ਵੇਲੇ ਜਿੰਨੇ ਵੀ ਬੁੱਧੀਜੀਵੀ ਲੇਖਕ ਤਸ਼ਰੀਫ ਫਰਮਾਨ ਨੇ ਉਮਰ ਦੇ ਵਿੱਚ ਮੈਂ ਸਾਰਿਆਂ ਦੇ ਨਾਲ ਮੈਨੂੰ ਲੱਗਦਾ ਛੋਟਾ ਵੀ ਹੋਣਾ ਜੀ। ਸੋ ਪਿਛਲੇ ਦਿਨਾਂ ਦੇ ਵਿੱਚ ਮੈਂ ਜਿਨ੍ਹਾਂ ਦਾ ਸਟੂਡੈਂਟ ਡਾਕਟਰ ਦੀਪ ਮਨਮੋਹਨ ਜੀ, ਸਤਿਕਾਰਯੋਗ ਗੁਰਭਜਨ ਗਿੱਲ ਸਾਹਿਬ ਕਿ ਜਗਜੀਤ ਤੂੰ ਆਇਆ ਹੋਇਆ, ਤੂੰ ਵੀ ਸਾਡੀ ਕਾਨਫਰੰਸ ਦੇ ਵਿੱਚ ਹਾਜ਼ਰ ਹੋਣਾ। ਮੈਂ ਕੱਲ੍ਹ ਵੀ ਆਇਆ ਸੀਗਾ। ਸੋ ਹੁਣ ਮੈਨੂੰ ਜਦੋਂ ਮੈਂ ਕਵਿਤਾਵਾਂ ਸੁਣੀਆਂ, ਮਨ ਦੇ ਵਿੱਚ ਖਿਆਲ ਆਇਆ ਕਿ ਜਿਵੇਂ ਆਮ ਆਰਟਿਸਟ ਬੰਦੇ ਦੀ ਇਹ ਜਿਹੜੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜੇ ਉਹਦੇ ਗਾਣੇ ਆ ਉਹ ਉਹਨਾਂ ਦੇ ਵਿੱਚੋਂ ਆਪਾਂ ਤੁਹਾਨੂੰ ਸੁਣਾਈਏ। ਪਰ ਕਵਿਤਾਵਾਂ ਸੁਣਨ ਤੋਂ ਬਾਅਦ ਮੈਨੂੰ ਜੋ ਮਹਿਸੂਸ ਹੋਇਆ ਕਿ ਜਦੋਂ ਜਿਸ ਉਦੇਸ਼ ਦੇ ਨਾਲ ਅਸੀਂ ਇੰਨੀ ਦੂਰੋਂ ਇੱਥੇ ਇਕੱਤਰ ਹੋਏ ਹਾਂ, ਅਸੀਂ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਕਲਚਰ ਨੂੰ ਪ੍ਰਫੁੱਲਿਤ ਕਰਨ ਵਾਸਤੇ ਆਪਣੀਆਂ ਜਿਹੜੀਆਂ ਨੈਕਸਟ ਜਨਰੇਸ਼ਨਸ ਨੇ ਉਹਨਾਂ ਨੂੰ ਆਪਣੇ ਕਲਚਰ ਦੀ ਜਾਣਕਾਰੀ ਦਈਏ ਔਰ ਬਚਾਈਏ। ਸੋ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਮੈਂ ਹੁਣ ਇੱਥੇ ਬੈਠੇ ਬੈਠੇ ਨੇ ਆਪਣੇ ਵੱਲੋਂ ਮੈਂ ਵਿਲ ਟ੍ਰਾਈ ਮਾਈ ਬੈਸਟ ਕਿ ਮੈਂ ਜਿਹੜਾ ਮੇਰਾ ਗਾਣਾ ਹੈ ਉਹਨੂੰ ਕਵਿਤਾ ਦੇ ਰੂਪ ਦੇ ਵਿੱਚ ਮੈਂ, ਕਿਉਂਕਿ ਬਿਨਾਂ ਮਜੀਸ਼ੀਅਨ ਤੋਂ ਜਾਂ ਬਿਨਾਂ ਸਾਜ ਤੋਂ ਤੁਸੀਂ ਉਹਨੂੰ ਕਿੱਦਾਂ ਗੁਣਗੁਣਾ ਸਕਦੇ ਹੋ। ਸੋ ਗਾਣੇ ਨੂੰ ਮੈਂ ਕਵਿਤਾ ਦੇ ਰੂਪ ਦੇ ਵਿੱਚ ਕਿ ਲੋਕੋ ਸਾਂਭਲੋ ਪੰਜਾਬੀ ਜੇ ਸੰਭਾਲੀ ਜਾਂਦੀ ਹੈ, ਸੋ ਉਹਦੀਆਂ ਮੈਂ ਚਾਹ ਲੈਂਦਾ ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਕਰਨਾ ਜੀ। ਉਹ ਕਿੰਨਾ ਇੱਛਾ ਹੋ ਗਿਆ ਜਗ ਤੇ ਬੋਲ ਪੰਜਾਬੀ ਦਾ, ਕਿੰਨਾ ਇੱਛਾ ਹੋ ਗਿਆ ਜਗ ਤੇ ਬੋਲ ਪੰਜਾਬੀ ਦਾ, ਹਰ ਪਾਸੇ ਵੱਜਦਾ ਸੁਣਦਾ ਹੁਣ ਤਾਂ ਢੋਲ ਪੰਜਾਬੀ ਦਾ, ਕਿੰਨਾ ਇੱਛਾ ਹੋ ਗਿਆ ਜਗ ਤੇ ਬੋਲ ਪੰਜਾਬੀ ਦਾ, ਹਰ ਪਾਸੇ ਵੱਜਦਾ ਸੁਣਦਾ ਹੁਣ ਤਾਂ ਢੋਲ ਪੰਜਾਬੀ ਦਾ, ਲੱਖ ਪਰਦੇਸੀ ਹੋਈਏ ਓਏ ਆਪਣਾ ਦੇਸ ਨੀ ਭੰਡੀ ਦਾ, ਲੱਖ ਪਰਦੇਸੀ ਹੋਈਏ ਆਪਣਾ ਦੇਸ ਨੀ ਭੰਡੀ ਦਾ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨੀ ਮੰਗੀ ਦਾ, ਉਹ ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨੀ ਮੰਗੀ ਦਾ। ਇੱਕ ਗੱਲ ਸੁਣ ਲਓ ਪੰਜਾਬੀ ਓ ਪਿਆਰਿਓ, ਓਏ ਇੱਕ ਗੱਲ ਸੁਣੋ ਤੁਸੀਂ ਪੰਜਾਬੀ ਓ ਪਿਆਰਿਓ, ਮਾਂ ਬੋਲੀ ਆਪਣੀ ਨਾ ਦਿਲ ਚੋਂ ਵਿਸਾਰਿਓ, ਉਹ ਮੰਨਿਆ ਕਿ ਛੱਡ ਕੇ ਪੰਜਾਬ ਤੁਸੀਂ ਆ ਗਏ ਹੋ, ਉਹ ਪਿੱਛੇ ਰੋਂਦਾ ਛੱਡ ਕੇ ਚਨਾਬ ਤੁਸੀਂ ਆ ਗਏ ਹੋ, ਉਹ ਮੰਨਿਆ ਕਿ ਛੱਡ ਕੇ ਪੰਜਾਬ ਤੁਸੀਂ ਆ ਗਏ ਹੋ, ਉਹ ਪਿੱਛੇ ਰੋਂਦਾ ਛੱਡ ਕੇ ਚਨਾਬ ਤੁਸੀਂ ਆ ਗਏ ਹੋ, ਬੋਲੀ ਕਿਸੇ ਦੇਸ਼ ਦੀ ਉਹ ਮਾੜੀ ਨਹੀਂ ਉਹ ਹੁੰਦੀ ਯਾਰਾ, ਉਹ ਬੋਲੀ ਕਿਸੇ ਦੇਸ਼ ਦੀ ਵੀ ਮਾੜੀ ਨਹੀਂ ਉਹ ਹੁੰਦੀ, ਬਸ ਇਹੋ ਗੱਲ ਜਾਣਨੀ ਕਮਾਲ ਹੁੰਦੀ ਹੈ। ਪੰਜਾਬੀਓ ਉਹ ਸਾਂਭਲੋ ਪੰਜਾਬੀ ਜੇ ਸੰਭਾਲ ਹੁੰਦੀ ਹੈ, ਪੰਜਾਬੀਓ ਸਾਂਭਲੋ ਪੰਜਾਬੀ ਜੇ ਸੰਭਾਲ ਹੁੰਦੀ ਹੈ, ਉਹ ਬੱਚਿਆਂ ਨੂੰ ਉਡਾਇਆ ਈੜੀ ਵੀ ਸਿਖਾਓ ਜੀ, ਬੱਚਿਆਂ ਨੂੰ ਉਡਾਇਆ ਈੜੀ ਵੀ ਸਿਖਾਓ ਬਈ, ਇੱਕ ਵਾਰੀ ਸਾਲ 'ਚ ਪੰਜਾਬ ਲੈ ਕੇ ਜਾਓ ਜੀ, ਹੋ ਇੱਕ ਵਾਰੀ ਸਾਲ 'ਚ ਪੰਜਾਬ ਲੈ ਕੇ ਜਾਓ ਜੀ, ਉਹ ਵੇਖਿਓ ਨਾ ਭੁੱਲ ਜਾਣ ਰੰਗਲੇ ਪੰਜਾਬ ਨੂੰ, ਉਹ ਵੇਖਿਓ ਨਾ ਭੁੱਲ ਜਾਣ ਉਹ ਰੰਗਲੇ ਪੰਜਾਬ ਨੂੰ, ਉਹ ਨਕਸ਼ੇ ਚੋਂ ਲੱਭਣ ਨਾ
ਰਾਵੀ ਤੇ ਚਨਾਬ ਨੂੰ ਉਹ ਨਕਸ਼ੇ ਚੋਂ ਲੱਭਣਾ ਉਹ ਰਾਵੀ ਤੇ ਚਨਾਬ ਨੂੰ ਉਹ ਪੱਛਮੀ ਰਵਾਜ਼ਾ ਵਿੱਚ ਜ਼ਹਿਰ ਖੁਦਾ ਮਿੱਠਾ ਕਹਿੰਦੇ ਉਹ ਪੱਛਮੀ ਰਵਾਜ਼ਾ ਵਿੱਚ ਜ਼ਹਿਰ ਖੁਦਾ ਮਿੱਠਾ ਕਹਿੰਦੇ ਉਹ ਜਿਹਨੇ ਕਰ ਦੇਣੀ ਜ਼ਿੰਦਗੀ ਖਰਾਬ ਹੁੰਦੀ ਹੈ ਪੰਜਾਬੀਓ ਸਾਂਭਲੋ ਪੰਜਾਬੀ ਜੇ ਸੰਭਾਲ ਹੁੰਦੀ ਹੈ ਪੰਜਾਬੀਓ ਸਾਂਭਲੋ ਪੰਜਾਬੀ ਜੇ ਸੰਭਾਲ ਹੁੰਦੀ ਹੈ ਹੋ ਇੱਕ ਗੱਲ ਸੁਣ ਲਓ ਪੰਜਾਬੀਓ ਪਿਆਰਿਓ ਉਹ ਮਾਂ ਬੋਲੀ ਆਪਣੀ ਨਾ ਦਿਲਾਂ ਚੋਂ ਵਿਸਾਰਿਓ ਉਹ ਮੰਨੇ ਅੱਗੇ ਛੱਡ ਕੇ ਪੰਜਾਬ ਤੁਸੀਂ ਆ ਗਏ ਪਿੱਛੇ ਰੋਂਦਾ ਛੱਡ ਕੇ ਜਨਾਬ ਤੁਸੀਂ ਆ ਗਏ ਉਹ ਬੋਲੀ ਕਿਸੇ ਦੇਸ਼ ਦੀ ਮਾੜੀ ਨਹੀਂ ਉਹ ਹੁੰਦੀ ਯਾਰੋ ਉਹ ਬਸ ਇਹੋ ਗੱਲ ਜਾਣਨੀ ਕਮਾਲ ਹੁੰਦੀ ਹੈ ਲੋਕੋ ਸਾਂਭਲੋ ਪੰਜਾਬੀ ਜੇ ਸੰਭਾਲ ਹੁੰਦੀ ਹੈ ਪੰਜਾਬੀਓ ਸਾਂਭਲੋ ਪੰਜਾਬੀ ਜੇ ਸੰਭਾਲ ਹੁੰਦੀ ਹੈ ਪੰਜਾਬੀਓ ਸਾਂਭਲੋ ਪੰਜਾਬੀ ਜੇ ਸੰਭਾਲ ਹੁੰਦੀ ਹੈ